ਹੈਂਗ ਸਿੰਘ ਕੌਣ ਨੇ ਜੀ? ਸ਼ੁਰੂਆਤ ਨਿਹੰਗ ਸਿੰਘ ਫੌਜਾਂ ਦੀ ਕਿੱਥੋਂ ਹੁੰਦੀ ਹੈ? ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਤੋਂ ਹੀ ਇਹ ਸੋਚ ਆ ਗਈ ਸੀ, ਜਿਹਦੇ ਵਿੱਚ ਮਹਾਰਾਜ ਨੇ ਕਿਹਾ ਵੀ ਸੀ, ਸੁਣੋ ਕਾਜੀ ਰੁਕਣ ਦੀਨ, ਸਿੰਘ ਕਰੇਂਗੇ ਰਾਜ, ਮਲੇਸ਼ ਸ਼ੇਖ ਸਭ ਨਿਵੇਂਗੇ ਪੀਰ ਮਰੀਦ ਸਾਹਿਬ। ਅਤੇ ਇਸ ਪੰਥ ਦੀ ਅਤੇ ਸ਼ਾਸਤਰਾਂ ਦੀ ਸਥਾਪਨਾ ਹੁੰਦੀ ਕਿਉਂ ਆ? ਹੁੰਦੀ ਤਾਂ ਹੀ ਆ ਜਦੋਂ ਇੰਨੀ ਅੱਤ ਚੁੱਕਦੀ ਪਾਪ ਨੇ ਵੀ ਆਪਣੇ ਪੰਜਵੇਂ ਪਾਤਸ਼ਾਹ ਨੂੰ ਤੱਤੀ ਤਵੀ 'ਤੇ ਬਹਾਤਾ, ਅਤੇ ਫਿਰ ਛੇਵੇਂ ਪਾਤਸ਼ਾਹ ਜੀ ਨੇ ਫਿਰ ਦੋਨੇ ਕਿਰਪਾਨਾਂ ਧਾਰ ਗਿਆ ਮੀਰੀ ਅਤੇ ਪੀਰੀ ਦੀਆਂ, ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਸਥਾਪਨਾ ਕੀਤੀ। ਅਤੇ ਸਭ ਪਾਤਸ਼ਾਹ ਜੀ ਨੇ ਕਿਹਾ ਵੀ ਅੱਜ ਤੋਂ ਬਾਅਦ ਜਿਵੇਂ ਸਿੱਖ ਅੱਗੇ ਜਾਂਦੇ ਸੀ ਭੇਟਾਂ ਲੈ ਕੇ, ਮਾਇਆ ਲੈ ਕੇ, ਰਾਜਨਾ ਲੈ ਕੇ, ਸੋਨਾ ਲੈ ਕੇ, ਹੈ ਨਾ, ਇਸ ਤਰ੍ਹਾਂ ਦੇ ਵਸਤਰ ਲੈ ਕੇ ਜਾਂਦੇ ਸੀ। ਅਤੇ ਫਿਰ ਪਾਤਸ਼ਾਹ ਜੀ ਨੇ ਹੁਕਮ ਕੀਤਾ ਵੀ ਅੱਜ ਤੋਂ ਬਾਅਦ ਜਿਹੜਾ ਸਿੱਖ ਆਊਗਾ ਸ਼ਸਤਰ ਸਜਾ ਕੇ ਆਊ ਮੇਰੇ ਕੋਲ। ਅਸਲ ਦੇ ਵਿੱਚ ਵੱਡੇ ਦੁਮਾਲੇ ਕਿਉਂ ਸਜਾਏ ਜਾਂਦੇ ਨੇ, ਇਹਦੇ ਪਿੱਛੇ ਦਾ ਕਾਰਨ ਕੀ? ਬਾਬਾ ਫਤਿਹ ਸਿੰਘ ਜੀ ਛੋਟੇ ਕਰਕੇ ਇਹ ਵੀ ਨਾਲ ਵੱਡੇ ਸਾਹਿਬਜ਼ਾਦਿਆਂ ਦੇ ਖੇਡਦੇ ਸੀ, ਸ਼ਸਤਰ ਵਿੱਦਿਆ ਸਿੱਖਦੇ ਸੀਗੇ ਜੀ। ਅਤੇ ਉਹਨਾਂ ਨੂੰ ਵਾਰ ਵਾਰ ਇਹ ਕਹਿੰਦੇ ਸੀ ਵੀ ਤੁਸੀਂ ਅਜੇ ਛੋਟੇ ਆ, ਤੁਸੀਂ ਅਜੇ ਵੱਡੇ ਹੋਵੋ ਪਹਿਲਾਂ। ਅਤੇ ਬਾਬਾ ਫਤਿਹ ਸਿੰਘ ਜੀ ਜਿੰਨੀਆਂ ਵੀ ਪੱਗਾਂ ਪਾਈਆਂ ਸੀ ਉਹਨਾਂ ਨੇ ਨਾ ਸਜਾ ਕੇ ਦੂਜਿਆਂ ਦੇ ਬਰਾਬਰ ਕੰਧ ਕਰ ਲਿਆ। ਲੋਕ ਕਹਿੰਦੇ ਹੁਣ ਹੋ ਗਏ ਵੱਡੇ। ਉੱਥੋਂ ਇਹੋ ਜਿਹੀ ਮਹਾਰਾਜ ਨੇ ਨਿਹੰਗ ਸਿੰਘਾਂ ਨੂੰ ਪ੍ਰਗਟ ਕੀਤਾ, ਸਤਿਗੁਰੂ ਜੀ ਨੇ ਆਪ ਖਾਲਸਾ ਪ੍ਰਗਟਿਓ ਪਰਮਾਤਮਾ ਕੀ ਮੌਜ, ਉਹਦੀ ਮੌਜ 'ਚ ਪ੍ਰਗਟ ਹੋਇਆ ਇਹ। ਅੱਜ ਆਪਾਂ ਨਿਹੰਗ ਸਿੰਘਾਂ ਬਾਰੇ ਬਹੁਤ ਜਲਦੀ ਬੋਲ ਦਿੰਦੇ ਹਾਂ, ਕੁਛ ਬੰਦਿਆਂ ਕਰਕੇ ਆਪਾਂ ਗੈਸ ਨਾ ਕਰੀਏ। ਜੇ ਤੁਸੀਂ ਇਤਿਹਾਸ ਬਾਚੋਗੇ ਇਹ ਤੁਹਾਡੀ ਰੱਖਿਆ ਲਈ ਇਹਨਾਂ ਨੇ ਸੀਸ ਦਿੱਤੇ ਨੇ। ਬਾਬਾ ਜੀ, ਸਭ ਤੋਂ ਪਹਿਲਾਂ ਸਵਾਲ ਤਾਂ ਮੇਰਾ ਇਹੀ ਹੈ ਵੀ ਨਿਹੰਗ ਸਿੰਘ ਕੌਣ ਨੇ ਜੀ? ਸ਼ੁਰੂਆਤ ਨਿਹੰਗ ਸਿੰਘ ਫੌਜਾਂ ਦੀ ਕਿੱਥੋਂ ਹੁੰਦੀ ਹੈ? ਜੀ ਜ਼ਰੂਰ ਜੀ, ਦੇਖੋ ਅਸਲ 'ਚ ਤਾਂ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਤੋਂ ਹੀ ਇਹ ਸੋਚ ਆ ਗਈ ਸੀ ਜੀ। ਉਹ ਸੋਚ ਚੱਲਦੀ ਚੱਲਦੀ ਮਹਾਰਾਜ ਤੱਕ ਕਰਨ ਹੀ ਨਾਮ ਆਉਂਦਾ, ਸ਼ਾਇਦ ਤੁਸੀਂ ਕਦੇ ਸੁਣਿਆ ਹੋਵੇ। ਮੈਂ ਉਹ ਮੱਕੇ ਵਿੱਚ ਕਾਜੀ ਰੁਕਣ ਦੀਨ ਨਾਲ ਹੋਇਆ ਸੀ, ਜਿਹਦੇ ਵਿੱਚ ਮਹਾਰਾਜ ਨੇ ਕਿਹਾ ਵੀ ਸੀ, ਸੁਣੋ ਕਾਜੀ ਰੁਕਣ ਦੀਨ, ਸਿੰਘ ਕਰੇਂਗੇ ਰਾਜ, ਮਲੇਸ਼ ਸ਼ੇਖ ਸਭ ਨਿਵੇਂਗੇ ਪੀਰ ਮਰੀਦ ਸਾਹਿਬ। ਉਹ ਇੱਕ ਕਰਨੀ ਨਾਮ, ਉਹਦੇ ਵਿੱਚ ਇਹ ਵੀ ਲਿਖਿਆ ਜਿਵੇਂ ਮਾਇਆ ਇਕੱਠੀ ਕਰਕੇ ਦੇਵੇਂਗੇ ਲੰਗਰ ਲਾਏ, ਨੰਗਾ ਭੁੱਗਾ ਅਰਥੀ ਆ ਖਾਲੀ ਕੋਈ ਨਾ ਜਾਏ ਜੀ। ਠੀਕ ਆ ਜੀ, ਇਸ ਤਰ੍ਹਾਂ ਦੀਆਂ ਉਹਦੇ ਵਿੱਚ ਤੁਕਾਂ ਆਈਆਂ ਨੇ ਜੋ ਗੁਰੂ ਸਾਹਿਬ ਜੀ ਨੇ ਉਹ ਮਹਾਰਾਜ ਦੇ ਵੇਲੇ 'ਚ ਇਹ ਤੁਕਾਂ ਆਈਆਂ ਨੇ। ਅਤੇ ਉਹ ਹੌਲੀ ਹੌਲੀ ਇਤਿਹਾਸ ਚੱਲਦਾ ਕਿਉਂ ਕਰਕੇ ਸ਼ੁਰੂਆਤ ਹੋਣੀ, ਅਤੇ 10 ਪਾਤਸ਼ਾਹੀਆਂ 10 ਜਾਮਿਆਂ ਦੇ ਵਿੱਚ ਗੁਰੂ ਸਾਹਿਬ ਜੀ ਨੇ ਅਵਤਾਰ ਧਾਰ ਕੇ ਸਮੁੱਚੇ ਆਪਣੇ ਧਰਮ ਦਾ ਪ੍ਰਗਟ ਕੀਤਾ ਮਹਾਰਾਜ ਨੇ। ਉਸ ਦੀ ਰੂਪ ਰੇਖਾ ਕਿਵੇਂ ਹੋਈ ਆ ਉਹ ਵੀ ਆਪਾਂ ਸਾਰੇ ਜਾਣਦੇ ਹਾਂ। 10ਵੇਂ ਪਾਤਸ਼ਾਹ ਦੇ ਜਾਮੇ ਵਿੱਚ ਆ ਕੇ ਉਸੇ ਸਰੂਪ ਨੂੰ 5 ਪਿਆਰਿਆਂ ਦੇ ਸੀਸ ਦਿੱਤੇ, 5 ਪਿਆਰਿਆਂ ਨੇ ਗੁਰੂ ਸਾਹਿਬ ਦੇ ਚਰਨਾਂ ਵਿੱਚ, ਅਤੇ ਸਤਿਗੁਰ ਨੇ ਜਾਤਾਂ ਪਾਤਾਂ ਨੂੰ ਪਰੇ ਕਰਕੇ ਖਾਲਸਾ ਪੰਥ ਦੀ ਸਿਰਜਣਾ ਕੀਤੀ। ਅਤੇ ਇਸ ਖਾਲਸਾ ਪੰਥ ਦੀ ਸਿਰਜਣਾ ਦਾ ਮਤਲਬ ਹੀ ਇਹ ਆ, ਆਪਾਂ ਤਾਂ ਜੰਮੇ ਖੰਡੇ ਦੀ ਧਾਰ 'ਚੋਂ ਹਾਂ ਜੀ, ਆਪਣਾ ਤਾਂ ਜਨਮ ਹੀ ਸਮੁੱਚੀ ਲੁਕਾਈ ਦੀ ਰੱਖਿਆ ਲਈ ਹੋਇਆ ਏ। ਅਤੇ ਗੁਰੂ ਨਾਨਕ ਪਾਤਸ਼ਾਹ ਜੀ ਤੋਂ ਲੈ ਕੇ ਜਿਵੇਂ ਜਿਵੇਂ ਬਾਬੇ ਕੇ ਅਤੇ ਬਾਬਰ ਕੇ ਨਾਲ ਨਾਲ ਚੱਲੇ ਨੇ ਜੀ, ਬਾਬੇ ਕੇ ਵੀ ਨੇ ਅਤੇ ਬਾਬਰ ਕੇ ਵੀ ਨੇ। ਬਾਬਰ ਕੇ ਤੁਸੀਂ ਦੇਖੋ ਅੱਜ ਵੀ ਹੈਗੇ ਨੇ, ਬਾਬੇ ਕੇ ਅਤੇ ਬਾਬਰ ਕੇ ਦੀ ਟੱਕਰ ਹੁੰਦੀ ਰਹੀ ਹੈ ਪਹਿਲੇ ਦਿਨ ਤੋਂ, ਕਿਉਂ ਕਰਕੇ ਇੱਕ ਨੇ ਪਾਪ ਦੇ ਰਾਹ 'ਤੇ ਚੱਲਣਾ ਅਤੇ ਇੱਕ ਨੇ ਸੱਚ ਦੇ ਰਾਹ 'ਤੇ ਚੱਲਣਾ, ਅਤੇ ਉਹਦੇ ਵਿੱਚ ਫਿਰ ਜੰਗਾਂ ਯੁੱਧਾਂ ਵੀ ਹੋਣੀਆਂ ਸੀ। ਜਦੋਂ 5ਵੇਂ ਪਾਤਸ਼ਾਹ ਜੀ ਦੇ ਰੂਪ ਵਿੱਚ ਧੰਨ ਧੰਨ ਸਾਹਿਬ ਸ਼੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਨੂੰ ਉਹਨਾਂ ਨੂੰ 33 ਤਵੀ 'ਤੇ ਬਹਾਇਆ ਗਿਆ। ਸ਼ਾਸਤਰਾਂ 'ਤੇ ਹੱਥ ਇਵੇਂ ਨਹੀਂ ਪੈਂਦੇ, ਇਹ ਨਹੀਂ ਹੈਗਾ ਵੀ ਆਪਾਂ ਜਾਂ ਸ਼ਾਸਤਰਧਾਰੀ ਹੈਗੇ ਹਾਂ ਅਤੇ ਆਪਾਂ ਨਿੱਕੀ ਜਿਹੀ ਗੱਲ 'ਤੇ ਸ਼ਾਸਤਰ ਕੱਢ ਲੈਂਦੇ ਹਾਂ, ਨਹੀਂ। ਅਸਲ ਵਿੱਚ ਆਪਣੇ ਤੁਸੀਂ ਇਤਿਹਾਸ ਦੇਖੋ ਜੀ, ਨਾਲ ਆਪਾਂ ਸਾਰੀ ਸੰਗਤ ਨੂੰ ਬੇਨਤੀ ਵੀ ਕਰਦੇ ਹਾਂ ਵੀ ਕੋਈ ਆਪਾਂ ਕੋਈ ਬਾਹਲੇ ਸੂਝਵਾਨ ਨਹੀਂ ਗੇ, ਕੋਈ ਆਪਾਂ ਪ੍ਰਚਾਰਕ ਨਹੀਂ, ਕੋਈ PhD ਨਹੀਂ ਕੀਤੀ ਹੋਈ ਬਾਈ, ਬਸ ਜੋ ਗੁਰੂ ਸਾਹਿਬ ਜੀ ਨੇ ਬਖਸ਼ਿਆ, ਜਿੰਨਾ ਕੁ ਸਮਾਜ ਨੂੰ ਦੇਖਦੇ ਹਾਂ, ਬਾਣੀ ਪੜ੍ਹਦੇ ਹਾਂ, ਬਾਣੀ ਨਾਲ ਇਤਿਹਾਸ ਨਾਲ ਜੁੜੇ ਹਾਂ,
ਤੇ ਜੋ ਸਮਾਜ ਵਿੱਚੋਂ ਦੇਖਦੇ ਹਾਂ ਉਹਨਾਂ ਕ ਆਪਾਂ ਪ੍ਰੈਕਟੀਕਲ ਜੀਵਨ ਜਿਉਂ ਰਹੇ ਹਾਂ ਜੀ, ਤੇ ਨਾਲ ਨਾਲ ਉਹੀ ਗੱਲਾਂ ਆਪਾਂ ਸਾਂਝੀਆਂ ਕਰ ਰਹੇ ਨੇ ਬਾਈ ਜੀ। ਤੇ ਇਸ ਪੰਥ ਦੀ ਤੇ ਸ਼ਾਸਤਰਾਂ ਦੀ ਸਥਾਪਨਾ ਹੁੰਦੀ ਕਿਉਂ ਆ? ਹੁੰਦੀ ਤਾਂ ਹੀ ਆ ਜਦੋਂ ਇੰਨੀ ਅੱਤ ਚੁੱਕਦੀ ਪਾਪ ਨੇ ਵੀ ਆਪਣੇ ਪੰਜਵੇਂ ਪਾਤਸ਼ਾਹ ਨੂੰ ਤਤੀ ਤਵੀ ਤੇ ਬਹਾਤਾ ਜੀ। ਸ਼ਾਂਤ ਸੀ ਨਾ ਗੁਰੂ ਸਾਹਿਬ, ਕਹਿੰਦੇ ਵੀ ਪੰਜਵੇਂ ਪਾਤਸ਼ਾਹ ਜੀ ਵਰਗਾ ਸ਼ਾਂਤ ਹੀ ਨਹੀਂ ਕੋਈ ਆਇਆ, ਤੇ ਜਿਹਨਾਂ ਨੂੰ ਕੋਈ ਕਰ ਹੀ ਨਹੀਂ ਸਕਿਆ ਜੀ। ਉਹਨਾਂ ਨੇ ਅੰਤਮ ਸਮੇਂ ਤੱਕ ਉਹਨਾਂ ਨੂੰ ਕਿੰਨੇ ਵਾਰ ਸੀ ਗੁਰੂ ਸੀ, ਕਿੰਨੇ ਵਾਰ ਉਹਨਾਂ ਨੂੰ ਜਿਵੇਂ ਅੱਜ ਵੀ ਸਰਕਾਰ ਦੀਆਂ ਉਸ ਟਾਈਮ ਦੇ ਉਹਨਾਂ ਦੀਆਂ ਔਫਰਾਂ ਸੀਗੀਆਂ ਵੀ ਮਹਾਰਾਜ ਨੂੰ ਕਿਹਾ ਸੀਗਾ ਵੀ ਤੁਸੀਂ ਇਹ ਗੱਲ ਨਾ ਕਹੋ ਵੀ ਸਾਰੇ ਇੱਕ ਨੇ। ਉਹ ਇੱਕ ਵਿਸ਼ੇਸ਼ ਧਰਮ ਨੂੰ ਲੈ ਕੇ ਜਿਵੇਂ ਅੱਜ ਵੀ ਚੱਲ ਰਹੀ ਹੈ ਨਾ ਗੱਲ ਵੀ ਅਸੀਂ ਤਾਂ ਇੱਕੋ ਹੀ ਕਰਦੇ ਨਾ ਜੀ ਸਾਰਿਆਂ ਨੂੰ, ਉਹਨਾਂ ਨੇ ਵੀ ਪ੍ਰਯਤਨ ਕੀਤੇ ਹੈ ਜੀ, ਤੇ ਉਹਨਾਂ ਨੇ ਬੜੇ ਕੀਤੇ ਨੇ ਕੋਸ਼ਿਸ਼ਾਂ, ਪਰ ਮਿਲਿਆ ਕਿ ਸਾਰਾ ਕੁਛ ਆਪਣਾ ਗਵਾ ਕੇ ਬੈਠ ਗਏ। ਅਸਲ 'ਚ ਜੇ ਸਾਰਿਆਂ ਨੂੰ ਸਮਾਨਤਾ ਨਾਲ ਚੱਲਦੇ ਤਾਂ ਆਪਦਾ ਰਾਜ ਭਾਗ ਵੀ ਉਹਨਾਂ ਦੇ ਕੋਲ ਰਹਿੰਦਾ। ਜਦੋਂ ਫਿਰ ਉਹਨਾਂ ਨੇ ਪੰਜਵੇਂ ਪਾਤਸ਼ਾਹ ਜੀ ਨੂੰ ਜਮਾਂ ਹੀ ਅੰਤ ਹੀ ਕਰਤੀ, ਕਹਿੰਦੇ ਅੱਤ ਤੇ ਅੰਤ ਤਾਂ ਹੈਗਾ ਨਾ ਬਾਈ, ਫਰਕ ਥੋੜ੍ਹਾ ਹੀ ਹੈ ਜੀ। ਜਦੋਂ ਉਹਨਾਂ ਨੇ ਇਹ ਸ਼ਹਾਦਤ ਗੁਰੂ ਸਾਹਿਬ ਦੀ ਹੋਈ ਤੇ ਫਿਰ ਛੇਵੇਂ ਪਾਤਸ਼ਾਹ ਜੀ ਨੇ ਫਿਰ ਦੋਨੇ ਕਿਰਪਾਨਾਂ ਧਾਰ ਗਿਆ ਮੀਰੀ ਤੇ ਪੀਰੀ ਦੀਆਂ, ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਸਥਾਪਨਾ ਕੀਤੀ ਤੇ ਸਭ ਪਾਤਸ਼ਾਹ ਜੀ ਨੇ ਕਿਹਾ ਵੀ ਅੱਜ ਤੋਂ ਬਾਅਦ ਜਿਵੇਂ ਸਿੱਖ ਅੱਗੇ ਜਾਂਦੇ ਸੀ ਭੇਟਾਂ ਲੈ ਕੇ, ਮਾਇਆ ਲੈ ਕੇ, ਰਸਨਾ ਲੈ ਕੇ, ਸੋਨਾ ਲੈ ਕੇ, ਹੈ ਨਾ, ਇਸ ਤਰ੍ਹਾਂ ਦੇ ਵਸਤਰ ਲੈ ਕੇ ਜਾਂਦੇ ਸੀ, ਤੇ ਫਿਰ ਪਾਤਸ਼ਾਹ ਜੀ ਨੇ ਹੁਕਮ ਕੀਤਾ ਵੀ ਅੱਜ ਤੋਂ ਬਾਅਦ ਜਿਹੜਾ ਸਿੱਖ ਆਊਗਾ ਸ਼ਸਤਰ ਸਜਾ ਕੇ ਆਓ ਮੇਰੇ ਕੋਲ, ਘੋੜੇ ਲੈ ਕੇ ਆਓ ਮੇਰੇ ਕੋਲ ਮਹਾਰਾਜ ਨੇ। ਕਿਉਂ ਕਰਕੇ ਉਹਦਾ ਰੀਜ਼ਨ ਇਹ ਸੀਗਾ ਵੀ ਜਦੋਂ ਪਾਤਸ਼ਾਹ ਨੂੰ ਤੱਤੀ ਤਵੀ ਤੇ ਬਹਾਤਾ ਤੇ ਫਿਰ ਜ਼ੁਲਮ ਦੀ ਆਦਤ ਆ ਨਾ, ਫਿਰ ਉਹਨੂੰ ਠੱਲਣ ਲਈ ਸ਼ਾਸਤਰਾਂ ਦੀ ਜ਼ਰੂਰਤ ਪੈਣੀ, ਉੱਥੋਂ ਸਿੰਘਾਂ ਦੀ ਸ਼ੁਰੂਆਤ ਹੋਣਾ ਸ਼ੁਰੂ ਹੋ ਚੁੱਕੀ। ਅਸਲ ਵਿੱਚ ਤਾਂ ਇੱਥੋਂ ਹੋਈ ਹੈ, ਛੇਵੇਂ ਪਾਤਸ਼ਾਹ ਜੀ ਵੇਲੇ ਹੀ ਨਿਹੰਗ ਸਿੰਘ ਪ੍ਰਗਟ ਹੋ ਗਏ ਸੀਗੇ, ਉਸਨੂੰ ਪ੍ਰੋਪਰ ਰੂਪ ਆਪਾਂ ਨੂੰ ਉਹ ਦਸਵੇਂ ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤਾ ਹੈ। ਅਸਲ 'ਚ ਆਪਾਂ ਇੱਥੋਂ ਚੱਲੇ ਹਾਂ, ਗੁਰੂ ਨਾਨਕ ਪਾਤਸ਼ਾਹ ਜੀ ਤੋਂ ਚੱਲਦੇ ਚੱਲਦੇ ਪੰਜਵੇਂ ਪਾਤਸ਼ਾਹ ਜੀ ਵੇਲੇ ਜਦੋਂ ਅੱਤ ਹੋ ਗਈ ਜ਼ੁਲਮ ਦੀ, ਤੇ ਫਿਰ ਪਾਤਸ਼ਾਹ ਜੀ ਨੇ ਦੋਵੇਂ ਮੀਰੀ ਤੇ ਪੀਰੀ ਦਾ ਸਿਧਾਂਤ ਵੀ ਦਿੱਤਾ। ਤੇ ਅੱਜ ਵੀ ਆਪਾਂ ਨੂੰ ਬੜੀ ਵੀਰੇ ਇਸ ਗੱਲ ਦੀ ਲੋੜ ਆ, ਆਪਾਂ ਮੀਰੀ ਤੇ ਪੀਰੀ ਦੇ ਨਿਸ਼ਾਨ ਦੇਖਦੇ ਹਾਂ ਆਪਣੀ ਗੱਡੀ ਤੇ ਵੀ ਹੈਗੇ ਨੇ, ਆਪਾਂ ਵੀ ਪਾਤਸ਼ਾਹ ਜੀ ਦੇ ਛੇਵੇਂ ਪਾਤਸ਼ਾਹ ਦੀ ਕੋਈ ਦ੍ਰਿਸ਼ਟੀ ਆ ਸਾਰੀ ਇਹ ਸੇਵਾ ਤੇ। ਤੇ ਜਦੋਂ ਆਪਾਂ ਦੇਖਦੇ ਹਾਂ ਵੀ ਥੋੜ੍ਹਾ ਜਿਹਾ ਨੀਵਾਂ ਨਿਸ਼ਾਨ ਰੱਖਿਆ ਗਿਆ ਹੈ, ਉਹ ਇਸੇ ਲਈ ਸੀ ਵੀ ਤੁਸੀਂ ਹਮੇਸ਼ਾ ਧਰਮ ਉੱਚਾ ਰੱਖਣਾ ਤੇ ਰਾਜਨੀਤੀ ਧਰਮ ਤੋਂ ਥੱਲੇ ਰਹਿ ਕੇ ਕਰਨੀ ਆ ਜੀ। ਪਰ ਅੱਜ ਕੀ ਹੋ ਰਿਹਾ ਬਾਈ, ਜਮਾ ਇਸ ਦੇ ਉਲਟ ਹੋ ਰਿਹਾ। ਅੱਜ ਧਰਮ ਦਾ ਨਿਸ਼ਾਨ ਇੱਥੇ ਕਰਤਾ ਤੇ ਰਾਜਨੀਤੀ ਇੱਥੇ ਕਰਤੀ, ਧਰਮਾਂ ਦੇ ਨਾਂ ਤੇ ਕਈ ਲੋਕ ਰਾਜਨੀਤੀ ਕਰਦੇ ਤੇ ਉਸ ਦਾ ਪ੍ਰਣਾਮ ਕੀ ਮਿਲਿਆ? ਸਾਰੇ ਆਪਣੇ ਨੇ ਜੀ, ਕੁਛ ਬੰਦੇ ਮਾੜੇ ਨੇ, ਸਾਰੇ ਧਰਮ ਨਹੀਂ ਮਾੜੇ ਹੁੰਦੇ ਬਾਈ। ਆਪਣੇ ਇੰਨੀ ਕੁ ਨਫ਼ਰਤ ਆਪਾਂ ਜ਼ਿਆਦਾ ਇੱਕ ਦੂਜੇ ਨੂੰ ਦੇਖਦੇ ਹੀ ਆਏ ਹਾਂ, ਜੋ ਕੋਈ ਵੱਖਰੀ ਜਾਤ ਦਾ ਮਿਲ ਜੇ ਉਹ ਨਜ਼ਰੀਆ ਬਦਲ ਜਾਂਦਾ ਦੇਖਣ ਦਾ। ਤੁਸੀਂ ਪ੍ਰੈਕਟੀਕਲ ਕੀਤਾ ਹੀ ਆ, ਵਰਤ ਰਿਹਾ ਨਾ ਬਾਈ ਇਹ ਸਾਰਾ ਭਾਣਾ ਜੀ, ਤੇ ਆਪਾਂ ਨੂੰ ਅਸਲ ਦੇ ਵਿੱਚ ਇੱਕੋ ਨਿਗਾਹ ਨਾਲ ਵੇਖਣਾ ਚਾਹੀਦਾ ਸਾਰਿਆਂ ਨੂੰ। ਕੁਛ ਬੰਦੇ ਮਾੜੇ ਹੁੰਦੇ ਆ, ਸਾਰੀ ਕੌਮ ਮਾੜੀ ਨਹੀਂ ਹੁੰਦੀ, ਉਹ ਸਾਰਿਆਂ 'ਚ ਹੀ ਹੁੰਦੇ ਆ। ਸੋ ਉਹਨਾਂ ਨੂੰ ਦੇਖ ਕੇ ਆਪਾਂ ਕਿਸੇ ਦੀ ਕੌਮ ਨੂੰ ਟਾਰਗੇਟ ਨਹੀਂ ਕਰਨਾ, ਜਿਹੜੇ ਬੰਦੇ ਮਾੜੇ ਆ ਉਹਨਾਂ ਨੂੰ ਕਹਿਣਾ ਚਾਹੀਦਾ, ਉਹਨਾਂ ਨੂੰ ਜੋ ਬਣਦੀ ਹੈ ਸਜ਼ਾ ਉਹ ਵੀ ਦੇਣੀ ਚਾਹੀਦੀ ਹੈ ਜੀ। ਬਾਬਾ ਜੀ, ਅਗਲਾ ਸਵਾਲ ਮੈਂ ਤੁਹਾਨੂੰ ਕਰਾਂ ਕਿ ਕਈ ਨਿਹੰਗ ਸਿੰਘ ਫੌਜਾਂ ਅਜਿਹੀਆਂ ਅਸੀਂ ਦੇਖੀਆਂ ਨੇ ਜਿਨ੍ਹਾਂ ਦੇ ਦੁਮਾਲੇ ਜਿਹੜੇ ਹੁੰਦੇ ਨੇ ਕਾਫੀ ਵੱਡੇ ਹੁੰਦੇ ਨੇ ਜੀ ਬਾਈ, ਅਸਲ ਦੇ ਵਿੱਚ ਵੱਡੇ ਦੁਮਾਲੇ ਕਿਉਂ ਸਜਾਏ ਜਾਂਦੇ ਨੇ, ਇਹਦੇ ਪਿੱਛੇ ਦਾ ਕਾਰਨ ਕੀ? ਜੀ ਦੇਖੋ ਜੀ, ਇਹ ਤਾਂ ਜਿਵੇਂ ਬਾਬਾ ਫਤਿਹ ਸਿੰਘ ਜੀ ਸ਼ਹੀਦ, ਆਪਣੇ ਸਭ ਤੋਂ ਛੋਟੇ ਸਾਹਿਬਜ਼ਾਦੇ, ਪਰ ਕਹਿਣਾ ਛੋਟਾ ਨਹੀਂ, ਉਹ ਸਭ ਤੋਂ ਵੱਡੇ ਨੇ ਜੀ। ਜਿੱਡੀ ਉਹਨਾਂ ਦੀ ਸ਼ਹਾਦਤ ਆ ਨਾ, ਆਪਾਂ ਇਹਨਾਂ ਅਸਲ 'ਚ ਛੋਟੇ ਸਾਹਿਬਜ਼ਾਦੇ ਕਹਿਣਾ ਹੀ ਨਹੀਂ ਚਾਹੀਦਾ ਜੀ। ਵੈਸੇ ਗੱਲ ਆਈ ਆ ਮਾਇੰਡ ਦੇ ਵਿੱਚ ਬਾਈ, ਕੋਈ ਸ਼ਹਾਦਤਾਂ ਬਹੁਤ ਵੱਡੀ ਬਾਈ, ਜਿੱਡੀ ਉਹਨਾਂ ਦੀ ਸ਼ਹਾਦਤ ਆ ਜੀ, ਇੰਨੀ ਉਮਰ ਦੇ ਵਿੱਚ ਉਹ ਤਾਂ ਸਾਰਿਆਂ ਨਾਲੋਂ ਵੱਡੇ ਹੋ ਗਏ। ਤਾਂ ਹੀ ਬਾਈ ਜੀ ਬਾਬਾ ਸ਼ਬਦ ਲਾਇਆ ਜਾਂਦਾ ਨਾ, ਬਾਬਾ ਸ਼ਬਦ ਹੀ ਇਹਨਾਂ ਨੂੰ ਆਪਾਂ ਬੱਚਿਆਂ ਨੂੰ ਬਾਬਾ ਤਾਂ ਕਹਿ ਨਹੀਂ ਸਕਦੇ ਸੀ, ਬਾਬਾ ਤਾਂ ਵੱਡੀ ਉਮਰ ਨੂੰ ਕਿਹਾ ਜਾਂਦਾ ਸੀਗਾ,
ਪਰ ਉਹਨਾਂ ਨੇ ਇੰਨੀ ਛੋਟੀ ਉਮਰ ਵਿੱਚ ਏਡੀ ਸ਼ਹਾਦਤ ਦਿੱਤੀ ਤਾਂ ਬਾਬਾ ਉਹਨਾਂ ਦੇ ਨਾਮ ਨਾਲ ਹੀ ਪੈ ਗਿਆ ਤੇ ਉਹਨਾਂ ਦੇ ਨਾਲ ਉਹਨਾਂ ਤੋਂ ਹੀ ਨਿਹੰਗ ਸਿੰਘਾਂ ਦੀ ਪ੍ਰਥਾ ਆਰੰਭ ਹੋਈ ਹੈ। ਜਦੋਂ ਅਨੰਦਪੁਰ ਸਾਹਿਬ ਦਾ ਸਮਾਂ ਸੀ, ਦਸਵੇਂ ਪਾਤਸ਼ਾਹ ਜੀ ਬਿਰਾਜਮਾਨ ਸੀ ਤੇ ਉਹ ਅਨੰਦਪੁਰ ਸਾਹਿਬ ਅਨੰਦਾਦੀਪੁਰੀ ਹੈ ਨਾ, ਉੱਥੋਂ ਦਾ ਮਾਹੌਲ ਤੁਹਾਨੂੰ ਪਤਾ ਹੀ ਆ। ਜਦੋਂ ਪਾਤਸ਼ਾਹ ਜੀ ਆਪ ਬਿਰਾਜਮਾਨ ਸੀਗੇ ਤੇ ਉੱਥੇ ਸ਼ਾਸਤਰ ਵਿੱਦਿਆ ਦਾ ਆਪਾਂ ਅਭਿਆਸ ਕਰਦੇ ਹਾਂ ਨਾ, ਤੇ ਬਾਬਾ ਫਤਿਹ ਸਿੰਘ ਜੀ ਛੋਟੇ ਕਰਕੇ ਇਹ ਵੀ ਨਾਲ ਵੱਡੇ ਸਾਹਿਬਜ਼ਾਦਿਆਂ ਦੇ ਖੇਡਦੇ ਸੀ, ਸ਼ਾਸਤਰ ਵਿੱਦਿਆ ਸਿੱਖਦੇ ਸੀਗੇ ਜੀ। ਤੇ ਉਹਨਾਂ ਨੂੰ ਵਾਰ ਵਾਰ ਇਹ ਕਹਿੰਦੇ ਸੀ ਵੀ ਤੁਸੀਂ ਅਜੇ ਛੋਟੇ ਆ, ਤੁਸੀਂ ਅਜੇ ਵੱਡੇ ਹੋਵੋ ਪਹਿਲਾਂ। ਤੇ ਬਾਬਾ ਫਤਿਹ ਸਿੰਘ ਜੀ ਜਿੰਨੀਆਂ ਵੀ ਪੱਗਾਂ ਪਾਈਆਂ ਸੀ ਉਹਨਾਂ ਨੇ ਨਾ ਸਜਾ ਕੇ ਦੂਜਿਆਂ ਦੇ ਬਰਾਬਰ ਕੱਦ ਕਰ ਲਿਆ। ਲੋਕ ਕਹਿੰਦੇ ਹੁਣ ਹੋ ਗਏ ਵੱਡੇ। ਉੱਥੋਂ ਇਹੋ ਜਿਹੀ ਮਹਾਰਾਜ ਨੇ ਨਿਹੰਗ ਸਿੰਘਾਂ ਨੂੰ ਪ੍ਰਗਟ ਕੀਤਾ, ਸਤਿਗੁਰੂ ਜੀ ਨੇ ਆਪ ਖਾਲਸਾ ਪ੍ਰਗਟਿਓ ਪਰਮਾਤਮ ਕੀ ਮੌਜ, ਉਹਦੀ ਮੌਜ 'ਚ ਪ੍ਰਗਟ ਹੋਇਆ। ਇਹ ਕੋਈ ਛੋਟੀ ਮੋਟੀ ਗੱਲ ਨਹੀਂ ਬਾਈ, ਅੱਜ ਕੱਲ੍ਹ ਕੁਛ ਬੰਦੇ ਮਾੜੇ ਹੋ ਸਕਦੇ ਆ, ਇਹ ਗੱਲ ਜ਼ਰੂਰ ਆ। ਅੱਜ ਦੇ ਸਮੇਂ 'ਚ ਆਪਣੇ ਆਗੂ ਨੇ, ਮੈਂ ਸਾਰਿਆਂ ਨੂੰ ਨਹੀਂ ਕਹਿੰਦਾ, ਪਰ ਇੱਕ ਗੂੜੀ ਨੀਂਦ 'ਚ ਸੁੱਤੇ ਪਏ ਆ ਸਾਰੇ ਜੀ। ਆਪਣੀ ਕੌਮ ਦੇ ਵਿੱਚ ਜੋ ਹਾਲ ਬਣੇ ਪਏ ਨੇ, ਇੱਕ ਗੂੜੀ ਨੀਂਦ 'ਚ ਸੌਂ ਗਏ ਆ। ਪਤਾ ਸਾਰਿਆਂ ਨੂੰ ਸਾਰਾ ਕੁਛ ਆ, ਪਰ ਉਹ ਸਭ ਕੁਛ ਹੋ ਰਿਹਾ, ਪਤਾ ਨਹੀਂ ਉਹ ਡੀਕ ਰਹੇ ਆ ਵੀ ਕੋਈ ਹੋਰ ਆਗੂ ਆਵੇ ਜੀ, ਤੇ ਫਿਰ ਅਸੀਂ ਕਰਾਂਗੇ। ਤੁਸੀਂ ਆਲਰੇਡੀ ਹੈਗੇ ਹੋ, ਤੁਹਾਨੂੰ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ ਹੋਈ ਆ ਜੀ। ਮੈਂ ਬਹੁਤ ਛੋਟਾ ਤੁਹਾਡੇ ਚਰਨਾਂ ਦੀ ਧੂੜ ਆ ਸਾਰਿਆਂ ਦੇ, ਪਰ ਇੱਕ ਗੱਲ ਜ਼ਰੂਰ ਇੰਨੀ ਕਿ ਤੁਸੀਂ ਸਾਰੇ ਝਾਤੀ ਮਾਰ ਕੇ ਦੇਖੋ ਵੀ ਹਾਲਾਤ ਕੀ ਨੇ ਜੀ। ਜੇ ਕੋਈ ਇਸ ਗੂੜੀ ਨੀਂਦ ਦੇ ਵਿੱਚ ਆਪਣੇ ਲੋਕਾਂ ਨੂੰ ਜਾਂ ਆਪਣੇ ਆਗੂਆਂ ਨੂੰ ਉਠਾਉਣ ਲਈ ਆਉਂਦਾ ਤਾਂ ਉਹਨੂੰ ਸਦਾ ਦੀ ਨੀਂਦ ਸਲਾਹ ਦਿੱਤਾ ਜਾਂਦਾ ਜੀ। ਜੋ ਅੱਜ ਦਾ ਸਮਾਂ ਹੈ ਜੀ, ਇਸ ਸਮੇਂ ਦੇ ਵਿੱਚ ਸਾਰਿਆਂ ਨੂੰ ਲੋੜ ਆ ਵੀ ਆਪਾਂ ਅਸਲ 'ਚ ਆਪਣੇ ਨਾਮ ਨਾਲ, ਇਹ ਬਾਣਾ ਇੱਥੋਂ ਨਹੀਂ ਆਇਆ ਹੋਇਆ, ਇਹ ਬਾਣਾ ਤੁਸੀਂ ਦੇਖੋ ਕਿੱਥੋਂ ਚੱਲ ਰਿਹਾ ਹੈ, ਇਹ ਉਹਨਾਂ ਸ਼ਹੀਦਾਂ ਸਿੰਘਾਂ ਦੇ ਸਿਰ ਲੱਗੇ ਆ, ਤਾਂ ਹੀ ਆਪਾਂ ਬਾਣਾ ਪਾ ਕੇ ਗੁਰੂ ਸਾਹਿਬ ਨੇ ਬਖਸ਼ੇ, ਇਹ ਸੀ ਪਾ ਹੀ ਨਹੀਂ ਸਕਦਾ ਸੀ, ਇਹ ਮਹਾਰਾਜਿਆਂ ਦੀ ਪੋਸ਼ਾਕ ਸੀ। ਆਪਾਂ ਕਹਿੰਦੇ ਵੀ ਨਿਹੰਗ ਸਿੰਘ ਸ਼ਿਕਾਰ ਖੇਡਦੇ ਆ, ਉਸ ਟਾਈਮ 'ਚ ਰਾਜੇ ਜਿਹੜੇ ਮਹਾਰਾਜ ਸ਼ਿਕਾਰ ਖੇਡਦੇ ਸੀ, ਪਰ ਆਮ ਬੰਦੇ ਨੂੰ ਇਜਾਜ਼ਤ ਹੀ ਨਹੀਂ ਸੀ, ਉਹ ਨਾ ਦਸਤਾਰ ਸਜਾ ਸਕਦਾ ਸੀਗਾ, ਨਾ ਉਹ ਸ਼ਿਕਾਰ ਖੇਡ ਸਕਦਾ ਸੀ, ਨਾ ਉਹ ਇਹ ਬਸਤਰ ਪਾ ਸਕਦਾ ਸੀ। ਦਸਵੇਂ ਪਾਤਸ਼ਾਹ ਜੀ ਨੇ ਕਿਹਾ ਮੇਰਾ ਇਕੱਲਾ ਇਕੱਲਾ ਖਾਲਸਾ ਬਾਦਸ਼ਾਹ ਵਾ, ਮਹਾਰਾਜਾ ਹੀ ਆ। ਮਹਾਰਾਜ ਨੇ ਪੋਸ਼ਾਕ ਦਿੱਤੀ, ਨਿਸ਼ਾਨ ਦਿੱਤੇ, ਉਦੋਂ ਤਾਂ ਫਿਰ ਸ਼ਿਕਾਰ ਖੇਡਣਾ, ਆਪ ਸਿੰਘ ਆਪ ਸ਼ਿਕਾਰ ਚੜ੍ਹਨ ਲੱਗੇ। ਇਹ ਦਲ ਪੰਥ ਦੀ ਮਰਿਆਦਾ ਜੀ ਜੀ। ਮਤਲਬ ਆਪਾਂ ਕਹਿ ਸਕਦੇ ਹਾਂ ਜੋ ਵੱਡੇ ਦੁਮਾਲਿਆਂ ਦੀ ਸ਼ੁਰੂਆਤ ਹੁੰਦੀ ਹੈ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ ਜੀ, ਉਹਨਾਂ ਤੋਂ ਸ਼ੁਰੂਆਤ, ਉੱਥੋਂ ਸ਼ੁਰੂਆਤ ਹੋਈ ਆ। ਤੇ ਬਾਕੀ ਇਹਦਾ ਬਹੁਤ ਵੱਡਾ ਇਤਿਹਾਸ ਆ ਵੀਰੇ, ਜਿਵੇਂ ਜਿਵੇਂ ਜੰਗਾਂ ਯੁੱਧਾਂ ਨਿਹੰਗਾਂ ਸਿੰਘਾਂ ਨੇ ਲੜੀਆਂ, ਇਹਨਾਂ ਨੇ ਬਹੁਤ ਸੰਤਾਪ ਹੰਢਾਇਆ। ਅੱਜ ਆਪਾਂ ਨਿਹੰਗ ਸਿੰਘਾਂ ਬਾਰੇ ਬਹੁਤ ਜਲਦੀ ਬੋਲ ਦਿੰਦੇ ਹਾਂ, ਕੁਛ ਬੰਦਿਆਂ ਕਰਕੇ ਆਪਾਂ ਗੈਸ ਨਾ ਕਰੀਏ। ਜੇ ਤੁਸੀਂ ਇਤਿਹਾਸ ਬਾਚੋਗੇ, ਇਹ ਤੁਹਾਡੀ ਰੱਖਿਆ ਲਈ ਇਹਨਾਂ ਨੇ ਸੀਸ ਦਿੱਤੇ ਨੇ ਜੀ। ਆਪਾਂ ਕਹਿੰਦੇ ਹਾਂ ਵੀ ਨਿਹੰਗ ਸਿੰਘ ਬੜੇ ਵੱਡੇ ਰੂਪ ਵਿੱਚ ਉਹਦੇ ਸ਼ਹੀਦ ਹੁੰਦੇ ਹੁੰਦੇ, ਤਾਂ ਕਰਕੇ ਸ਼ੇਰਾਂ ਦੀ ਗਿਣਤੀ ਐਂ ਹੀ ਰਹੀ ਆ ਜੀ। ਸ਼ਹਾਦਤਾਂ ਹੋ ਗਈਆਂ ਨੇ ਕਿਸੇ, ਇਹਨਾਂ ਕਰਕੇ ਇਹ ਕੰਮ ਥੋੜ੍ਹੀ ਆ ਵੀ ਅੱਜ ਜੇ ਉਹਨਾਂ ਦੇ ਸ਼ਹਾਦਤਾਂ ਦਾ ਕੀਤਾ ਪਰਿਵਾਰ ਅੱਜ ਇਸ ਤਰ੍ਹਾਂ ਬੈਠਾ ਤੇ ਆਪਾਂ ਉਹਨਾਂ ਦੇ ਪੁਰਾਣੇ ਪਰਉਪਕਾਰ ਭੁੱਲ ਹੀ ਜਾਈਏ, ਜਿਵੇਂ ਕਿ ਆਪਾਂ ਭੁੱਲ ਗਏ ਆ। ਨਿਹੰਗ ਸਿੰਘਾਂ ਨੂੰ ਜ਼ਿਆਦਾ ਕਹਿੰਦਾ ਵੀ ਇਹ ਸੁੱਖੇ ਨਾਲ ਅੰਨੇ ਹੋਏ ਆ, ਹਨਾ, ਜਾਂ ਮਾਸ ਨਾਲ, ਇਹ ਦੋ ਤਿੰਨ ਗੱਲਾਂ ਪੱਕੀਆਂ ਜੋੜਤੀਆਂ।